साडे चैनल ते होर नवीआं ते ताज़ा न्यूज़ देखण लई साडे सच ते पैरा टीवी चैनल नूं सबसक्राइब करो अते इस दे नाल ही दित्ते गए बैल आइकन नूं दबाओ। धन्नवाद। रोटरी क्लब पात्रा रॉयल वल्लों सरकारी किट्टी कॉलेज नाल पात्रा विच लगाया खूनदान कैंप। रोटरी क्लब पात्रा रॉयल वल्लों सरकारी किट्टी कॉलेज नाल विखे खूनदान कैंप लगाया गया, जिसका उद्घाटन कॉलेज प्रिंसीपल अमरजीत सिंह वल्लों किया गया। कैंप दे विच रजिंद्रा हस्पताल वल्लों ब्लड बैंक टीम वल्लों 100 दे करीब यूनिट खून एकत्र किया गया। कैंप दे विच खूनदान करन च लड़कियां च भी भारी उत्साह देखण नूं मिलिया। क्लब प्रधान ने दस्सिया कि कैंप विच खूनदान करन लई विद्यार्थियों च काफ़ी उत्साह सी अते 100 दे करीब यूनिट खून एकत्र किया गया। उन्होंने वल्लों नौजवानों नूं अपील की कि खूनदान महादान हर एक नूं खूनदान करन लई अगे आना चाहीदा है। रमेश कुमार ने कॉलेज प्रिंसीपल समूह स्टाफ अते खूनदानियों का धन्नवाद किया। प्रिंसीपल अमरजीत सिंह ने क्लब के वलों लाए गए खूनदान कैंप की सराहना की। उत्थे विद्यार्थियों ने पहली बार खूनदान करके लड़कियों को भी खूनदान करने लिए उत्साहित किया। पाटड़ा तो सतपाल गर्ग की रिपोर्ट। ਕੱਟ ਜਾਣਾ ਦੇਖ ਲਿਆ ਹੁਣ ਮੈਂ ਕੀ ਕਰਾਂ ਹੁਣ ਮੈਂ ਪਿੱਛੇ ਮੈਨੂੰ ਹੋਣਾ ਪੈ ਰਿਹਾ। जो सर अज साडा जिहड़ा ब्लड कैंप है सरकारी किरती कॉलेज नियाल विच लाया जा रहा है, तो साडा पात्रा रोटरी क्लब रॉयल वल्लों असी लाण जा रहे हैं। ये इस असी घट्टो घट यूनिट 100 दे करीब ला हो जाएंगे कंप्लीट, तो इस टाइम जिहड़े हो चुके घट्टो घट 50 तो 60 यूनिट लग चुके। जिहड़ा ये ब्लड है ये खूनदान है वो एक निरस्वार्थ व्यक्ति है, जो उन्होंने खूनदान आप कह सकते हैं। इस विच जिहड़ा भी व्यक्ति निरोग होगा वो ही खूनदान दे सकता है। जिवें इसकी उम्र घट्टो घट 17 साल तो लैके वध तो वध 66 साल का व्यक्ति खूनदान दे सकता है। असी देख रहे हैं इत्थे अपना नियाल कॉलेज बड़ी लड़कियां वल्लों भी बड़ा सानू उत्साह मिल रहा। घट्टो घट तुसीं इह ला लो भी 25 तो लड़कियां करीब सानू इह खूनदान दे चुकियां ने। एक व्यक्ति का दिता खून कई व्यक्तियों की जिंदगी बचाता है। जिमें कि तुम देखते हो कोई सर्जरी होंगी है वो यही जेडे ये दान दिता जाता है। ये सर्जरी लगा लो, कोई एक्सीडेंट केस ला लो, इन्होंने ये खूनदान की बहुत ज़्यादा वो होंगी है। असं यही कहने हर एक संस्था कहने भी इस जो ब्लड है दान के मूहरे आन हर एक संस्था आना चाहता है, तो हर एक व्यक्ति इस प्रेरित करना चाहता है। खूनदान नूं इक आपां महादान कहने आ वो यही इसे दे रूप विच दिता जांदा है। अज दा जिहड़ा उपराला है सरकारी कीर्ति कॉलेज नियाल पात्रणा विखे रोटरी क्लब रॉयल पात्रणा दे नाल मिलके असी ब्लड डोनेशन कैंप लगाया है, जिस दे विच गवर्नमेंट रजिंद्रा होस्पिटल की टीम आई हुई है बच्चों का बच्चों तो ब्लड लैण वास्ते। तो ये जिहड़ा उपराला है पहलां दी तरह जिवें क्लब भी काफ़ी देर तो इस काम वल समाज सेवा वल लग्या होया, तो साडे कॉलेज ने भी ये बहुत वड्डा उपराला कीता। साडे कॉलेज के NSS NCC ते होर रैड रिबन क्लब ने मिलके जिहड़ा है ये उपराला शुरू किया है, तो जिस दे विच साडे बहुत सारे विद्यार्थियों ने जिहड़ा है वह ब्लड डोनेट किया। इस ब्लड डोनेशन की सब तो वड्डी गल ये रही कि इहदे विच लड़कियां ने बहुत वध चढ़ के भाग लिया है, तो घट्टो घट भी 20-25 जिहड़े आ विद्यार्थियों ने उन्होंने अज के दिन जिहड़ा ब्लड डोनेट किया। जिवें कि आप सब नूं असीं जानते हाँ कि जिहड़ा खूनदान महादान है इसका कोई बदलाव नहीं है। जे किसी भी व्यक्ति नूं किसी वेले किसी खून की जरूरत पैंदी है तो ये साडे द्वारा जिहड़ा दिता गया खून ही है, ये उन्होंने काम आ सकता है। तो एक जिहड़ा खूनदान है वह काफ़ी जिहड़ियां जिंदगियां नूं बचा सकता है। सो सानूं जिहड़ा रल मिल के और वध तो वध तरीके दे नाल जिहड़ी ब्लड डोनेशन करनी चाहिए है, ये साडा व्यक्तिगत फायदा भी हैगा।
ਉਹਦੇ 'ਚ ਇਹ ਹੈ ਕਿ ਸਾਨੂੰ ਇੱਕ ਤਾਂ ਜਿਨ੍ਹਾਂ ਬੱਚਿਆਂ ਨੂੰ ਬਲੱਡ ਗਰੁੱਪ ਦਾ ਨਹੀਂ ਪਤਾ ਉਹ ਪਤਾ ਲੱਗ ਜਾਂਦਾ ਜਾਂ ਕੋਈ ਛੋਟੀ ਮੋਟੀ ਬਿਮਾਰੀ ਹੈ ਤਾਂ ਉੱਥੇ ਵੀ ਸਾਨੂੰ ਉਹ ਵੀ ਸਾਨੂੰ ਦੱਸ ਦਿੰਦੇ ਨੇ ਕਿ ਤੁਹਾਨੂੰ ਇਹ ਪ੍ਰੋਬਲਮ ਹੈ। ਸੋ ਇਸ ਕਰਕੇ ਸਾਡਾ ਇਹ 'ਚ ਪਰਸਨਲ ਫਾਇਦਾ ਵੀ ਹੁੰਦਾ ਅਤੇ ਨਾਲ ਦੀ ਨਾਲ ਜਿਵੇਂ ਅੱਜ ਕੱਲ੍ਹ ਸਾਨੂੰ ਪਤਾ ਕਿ ਬਹੁਤ ਸਾਰੇ ਬੱਚੇ ਜਿਹੜੇ ਥੈਲੇਸੀਮੀਆ ਦੇ ਨਾਲ ਪੀੜਿਤ ਨੇ ਉਹਦੇ ਵਾਸਤੇ ਵੀ ਜਿਹੜਾ ਕਿਉਂਕਿ ਉਹਨਾਂ ਨੂੰ ਰੂਟੀਨ ਲੈਵਲ ਦੇ ਉੱਤੇ ਬਲੱਡ ਚੜਾਇਆ ਜਾਂਦਾ ਹੈ, ਇਸ ਕਰਕੇ ਜਿਹੜਾ ਬਲੱਡ ਦੇਣਾ ਹੋਰ ਵੀ ਜਿਹੜਾ ਹੈ ਜ਼ਰੂਰੀ ਹੋ ਜਾਂਦਾ ਹੈ। ਔਰ ਸਾਡੇ ਸਟਾਫ ਨੇ ਰਲ ਮਿਲ ਕੇ, NSS ਪ੍ਰੋਗਰਾਮ ਆਫਿਸਰਸ ਨੇ ਮਿਲ ਕੇ, ਵਿਦਿਆਰਥੀਆਂ ਨੇ ਮਿਲ ਕੇ ਇਹ ਵੱਡਾ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਸਾਡੇ ਵਿਦਿਆਰਥੀਆਂ ਦਾ ਸਵਾਗਤ ਵੀ ਕਰਦਾ। ਔਰ ਨਾਲ ਦੀ ਨਾਲ ਰੋਟਰੀ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਔਰ ਮਿਸਟਰ ਅਸ਼ੋਕ ਗਰਗ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡਾ ਇਹ ਈਵੈਂਟ ਨੂੰ ਕਵਰ ਕੀਤਾ ਅਤੇ ਅੱਗੇ ਜਿਹੜਾ ਹੈ ਉਹ ਇਹ ਨਿਊਜ਼ ਦੇ ਵਿੱਚ ਚਲਾਉਣਗੇ ਤਾਂ ਕਿ ਜਿਹੜੀ ਸਮਾਜ ਦੇ ਵਿੱਚ ਹੈ ਇਸ ਚੀਜ਼ ਦੀ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੋਕ ਅੱਗੇ ਆਉਣ ਅਤੇ ਬਲੱਡ ਡੋਨੇਟ ਕਰਨ। ਧੰਨਵਾਦ। ਅੱਜ ਅਸੀਂ ਇੱਥੇ ਕਿਰਤੀ ਕਾਲਜ ਨਿਆਲ ਦੇ ਵਿੱਚ ਰੋਟਰੀ ਕਲੱਬ ਪਾਤਰਾ ਰੋਇਲ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਜਿਹਦੇ ਵਿੱਚ ਕਿ ਬੱਚੇ ਬੜੇ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਜਿਹੜੇ ਹੈਗੇ ਬਲੱਡ ਡੋਨੇਟ ਕਰ ਰਹੇ ਆ ਔਰ ਸ਼ਹਿਰ ਦੇ ਵਿੱਚੋਂ ਵੀ ਹੋਰ ਵੀ ਜਿਹੜੇ ਲੋਕ ਹੈਗੇ ਆ ਉਹ ਵੀ ਬਲੱਡ ਡੋਨੇਟ ਕਰਨ ਦੇ ਲਈ ਆ ਰਹੇ ਆ। ਸੋ ਮੈਂ ਸਾਰੇ ਦਾਨੀ ਸੱਜਣਾਂ ਦਾ ਜਿਨ੍ਹਾਂ ਨੇ ਇੱਥੇ ਅੱਜ ਬਲੱਡ ਡੋਨੇਟ ਕੀਤਾ ਲੋਕ ਸੇਵਾ ਦੇ ਵਿੱਚ ਉਹਨਾਂ ਦਾ ਰੋਟਰੀ ਕਲੱਬ ਪਾਤਰਾ ਰੋਇਲ ਵੱਲੋਂ ਧੰਨਵਾਦ ਕਰਦਾ ਅਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੰਦਾ ਕਿ ਉਹਨਾਂ ਨੇ ਇੱਕ ਸਮਾਜ ਸੇਵਾ ਦੇ ਨੇਕ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅੱਜ ਅਸੀਂ ਇੱਥੇ ਜਿਹੜੇ ਕਿਰਤੀ ਕਾਲਜ ਦੇ ਵਿੱਚ ਜਿਹੜੇ ਪ੍ਰਿੰਸੀਪਲ ਨੇ ਸਰਦਾਰ ਅਮਰਜੀਤ ਸਿੰਘ ਜੀ ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਅਤੇ ਅੱਜ ਉਹਨਾਂ ਨੇ ਉਹਨਾਂ ਦੇ ਸਾਰੇ ਸਟਾਫ ਅਤੇ ਬੱਚਿਆਂ ਨੇ ਜਿਹੜੇ ਹੈਗੇ ਵੱਧ ਚੜ੍ਹ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਉਹ ਅੱਗੇ ਤੋਂ ਵੀ ਸਾਨੂੰ ਇੱਦਾਂ ਹੀ ਸਹਿਯੋਗ ਦਿੰਦੇ ਰਹਿਣ। ਖੂਨਦਾਨ ਮਹਾਂਦਾਨ ਦੇ ਕੰਸੈਪਟ ਦੇ ਅਧੀਨ ਅੱਜ ਪੰਜਾਬ ਸਰਕਾਰ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਅੱਜ ਰੈੱਡ ਰਿਬਨ ਕਲੱਬ ਅਤੇ NSS ਦੇ ਅਨੁਸਾਰ ਮਿਲ ਕੇ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਨਾਲ ਮਿਲ ਕੇ ਅੱਜ ਗੌਰਮੈਂਟ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾ ਰਹੇ ਹਾਂ ਜਿਸ ਦੇ ਵਿੱਚ ਸਾਡੇ ਬੱਚੇ NSS ਦੇ ਵਲੰਟੀਅਰ ਅਤੇ ਰੈੱਡ ਰਿਬਨ ਕਲੱਬ ਦੇ ਵਲੰਟੀਅਰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ। ਇਸ ਦੇ ਵਿੱਚ ਸਾਨੂੰ ਇੱਕ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਦੇਖਣ ਨੂੰ ਮਿਲੀ ਕਿ ਸਾਡੇ ਕਾਲਜ ਦੀਆਂ ਕੁੜੀਆਂ ਵੀ ਵੱਧ ਚੜ੍ਹ ਕੇ ਅੱਜ ਦੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਭਾਗ ਲੈ ਰਹੀਆਂ ਹਨ। ਗਿਣਤੀ ਤਕਰੀਬਨ ਕੁੜੀਆਂ ਦੀ ਗਿਣਤੀ 20 ਤੋਂ 25 ਜੋ ਹੁਣ ਤੱਕ ਕਰ ਚੁੱਕੀਆਂ ਨੇ ਅਤੇ 10 ਤੋਂ ਲੈ ਕੇ 15 ਤੱਕ ਕੁੜੀਆਂ ਹਜੇ ਵੀ ਵੇਟਿੰਗ ਲਿਸਟ ਦੇ ਵਿੱਚ, ਟੋਟਲ ਗਿਣਤੀ ਤਕਰੀਬਨ 55 ਹੁਣ ਤੱਕ ਹੋ ਚੁੱਕੀ ਹੈ। ਸਾਨੂੰ ਅਸੀਂ ਲਾਸਟ ਦੇ ਵਿੱਚ ਰੋਟਰੀ ਕਲੱਬ ਰੋਇਲ ਦਾ ਸਪੈਸ਼ਲੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸੰਯੋਗ ਦੇ ਨਾਲ ਅਸੀਂ ਅੱਜ ਦਾ ਬਲੱਡ ਡੋਨੇਸ਼ਨ ਕੈਂਪ ਸਿਰੇ ਚਾੜ ਸਕੇ ਆ ਅਤੇ ਉਸਦੇ ਨਾਲ ਹੀ ਅਸੀਂ ਸਾਡੇ ਕਾਲਜ ਦੇ ਪ੍ਰਿੰਸੀਪਲ ਸਰ ਜਿਨ੍ਹਾਂ ਦੀ ਅਗਵਾਈ ਦੇ ਯੋਗ ਅਗਵਾਈ ਦੇ ਵਿੱਚ ਅਸੀਂ ਇਸ ਕੈਂਪ ਨੂੰ ਇਸ ਲੈਵਲ ਤੱਕ ਪਹੁੰਚਾ ਸਕੇ ਆ ਅਤੇ ਇਸ ਦੇ ਨਾਲ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਟਾਫ ਦੇ ਟੀਚਰ ਸਾਹਿਬਾਨਾਂ ਦੇ ਨਾਲ ਨਾਲ ਇਸ ਕਾਲਜ ਦੇ ਮੁਖੀ ਸਾਡੇ ਪ੍ਰਿੰਸੀਪਲ ਸਰ ਵੀ ਅੱਜ ਬਲੱਡ ਡੋਨੇਟ ਕੀਤਾ ਹੈ ਉਸ ਦੀ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਤਹਿ ਦਿਲੋਂ ਸਰ ਦਾ ਅਤੇ ਸਾਡੇ ਸਟਾਫ ਦਾ ਅਤੇ ਨਾਲ ਹੀ ਰੋਇਲ ਕਲੱਬ ਰੋਟਰੀ ਦਾ ਧੰਨਵਾਦ ਕਰਦੇ ਹਾਂ। ਸਾਡੇ ਕਾਲਜ ਦੇ ਵਿੱਚ ਸਰਕਾਰੀ ਕੀਰਤੀ ਕਾਲਜ ਨਿਆਲ ਪਾਤਰਾਂ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਰੋਟਰੀ ਕਲੱਬ ਪਾਤਰਾਂ ਵੱਲੋਂ ਲਗਾਇਆ ਗਿਆ ਹੈ। ਅਸੀਂ ਪ੍ਰਿੰਸੀਪਲ ਸਾਨੂੰ ਕਾਫੀ ਟਾਈਮ ਤੋਂ ਕਹਿੰਦੇ ਸੀ ਕਿ ਸਰ ਖੂਨਦਾਨ ਲਾਓ, ਅਸੀਂ ਖੂਨਦਾਨ ਕਰਨਾ ਹੈ ਕਿਉਂਕਿ ਸਾਡੇ ਕਾਲਜ ਦੇ ਬੱਚਿਆਂ ਵਿੱਚ ਬਹੁਤ ਉਤਸ਼ਾਹ ਹੈ ਕਿ ਅਸੀਂ ਖੂਨਦਾਨ ਕਰੀਏ ਕਿਉਂਕਿ ਖੂਨਦਾਨ ਇੱਕ ਮਹਾਂਦਾਨ ਮੰਨਿਆ ਜਾਂਦਾ ਹੈ। ਕਾਫੀ ਸਾਰੇ ਬੱਚਿਆਂ ਨੇ, ਮੈਂ ਵੀ ਅੱਜ ਖੂਨਦਾਨ ਕੀਤਾ, ਮੇਰੇ ਪੇਰੈਂਟਸ ਵੀ ਆਏ ਸੀ, ਮੇਰੀ ਮਦਰ ਨੇ ਵੀ ਖੂਨਦਾਨ ਕੀਤਾ ਤਾਂ ਸਾਨੂੰ ਸਾਡੇ ਟੀਚਰਸ ਨੇ ਬਹੁਤ ਮੋਟੀਵੇਟ ਕੀਤਾ ਕਿ ਸਾਨੂੰ ਖੂਨਦਾਨ ਕਰਨਾ ਚਾਹੀਦਾ ਕਿਉਂਕਿ ਇਸ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਸਾਡੇ ਕਾਫੀ ਟੀਚਰਸ, NSS ਵਲੰਟੀਅਰਸ ਨੇ ਬਹੁਤ ਸਹਿਯੋਗ ਦਿੱਤਾ, NSS ਕੈਡਿਟਸ ਨੇ ਬਹੁਤ ਸਹਿਯੋਗ ਦਿੱਤਾ, ਸਾਡੇ ਕਾਲਜ ਦੇ ਪ੍ਰਿੰਸੀਪਲ ਪ੍ਰੋਫੈਸਰਸ ਨੇ ਕਾਫੀਆਂ ਨੇ ਅੱਜ ਖੂਨਦਾਨ ਕੀਤਾ ਹੈ ਤਾਂ ਸਾਨੂੰ ਇਹੀ ਸੰਦੇਸ਼ ਹੈ ਕਿ ਸਭ ਨੂੰ ਕਿ ਸਾਨੂੰ ਸਭ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ। ਇਸ ਦੇ ਵਿੱਚ ਜੋ ਖੂਨਦਾਨ ਕਰਦਾ ਉਸਦਾ ਵੀ ਬੈਨੀਫਿਟ ਹੈ ਤੇ ਜਿਸ ਨੂੰ ਆਪਾਂ ਖੂਨ ਦੇ ਰਹੇ ਹਾਂ ਆਪਣਾ ਖੂਨ ਜਾਏਗਾ ਉਸਦਾ ਵੀ ਬੈਨੀਫਿਟ ਹੈ। ਕਿਉਂ? ਕਿਉਂਕਿ ਅਗਰ ਜਿਸ ਨੂੰ ਆਪਾਂ ਖੂਨ ਦਿੰਦੇ ਹਾਂ ਜਿਸ ਨੂੰ ਜ਼ਰੂਰਤ ਹੈ ਉਸਦੀ ਜਾਨ ਬਚ ਸਕਦੀ ਹੈ। ਇੱਕ ਇਨਸਾਨ ਦੀ ਜਾਨ ਨਹੀਂ ਬਚਦੀ ਬਲਕਿ ਜੋ ਉਸ ਪਰਿਵਾਰ ਹੈ ਉਹ ਪਰਿਵਾਰ ਦਾ ਹੈੱਡ ਵੀ ਹੋ ਸਕਦਾ ਹੈ ਤਾਂ ਉਸਦਾ ਪਰਿਵਾਰ ਸਾਰਾ ਹੀ ਬਚਦਾ ਤਾਂ ਸਾਨੂੰ ਖੂਨਦਾਨ ਕਰਨਾ ਚਾਹੀਦਾ, ਇਸਦੀ ਬਹੁਤ ਮਹੱਤਤਾ ਹੈ। ਲੜਕੀਆਂ ਨਹੀਂ ਅੱਗੇ ਆਉਂਦੀਆਂ, ਕੀ ਕਾਰਨ ਮੰਨਦੇ ਲੜਕੀਆਂ ਨਾਲ ਦਾ? ਸਰ ਲੜਕੀਆਂ ਦੇ ਵਿੱਚੋਂ ਜਿਵੇਂ ਮੈਂ ਕੀਤਾ ਅੱਜ, ਵੈਸੇ ਲੜਕੀਆਂ ਵਿੱਚ ਵੇਟ ਘੱਟ ਜਾਂਦਾ, ਸਾਡੇ ਕਾਲਜ ਵਿੱਚ ਬਹੁਤ ਸਾਰੀਆਂ ਲੜਕੀਆਂ ਅੱਗੇ ਆਈਆਂ ਸੀ ਖੂਨਦਾਨ ਕਰਨ ਲਈ ਪਰ ਉਹਨਾਂ ਦਾ ਜਦ ਤੱਕ ਖੂਨ ਘੱਟ ਹੈ
कुछ कईयां दे घरां विच खुराक दा नहीं उन्हां नूं पूरा मिलदा, इसलिए खून घट है जां फिर कईयां विच वेट घट है। मेरे विच दोनों फील दा मैनूं बहुत खुशी हो रही है, मैनूं मेरे ते माण महसूस हो रही है कि अज मैं मेरे टीचर दी वजह तों खूनदान कर पाई। मैं पहली बारी कीता ते हुण तों मैनूं इह उत्साह मिलिआ कि अगे तों हर वार जो भी कैंप लगणा खूनदान करना है। नहीं सर, बिल्कुल भी नहीं, कोई डर नहीं। मैनूं सी डर हां कि पता नहीं की हुंदा खूनदान करना, पर नहीं, मैं खूनदान कीता है, बिल्कुल ठीक हाँ। सानू खूनदान करना चाहिए, इस तरह कोई डर नहीं, कोई खून नहीं करता हुंदा।